ਅਸਲਾਮ ਵਾਲੇਕਮ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮਿਸਤਰੀਆਂ ਦਾ ਫੋਨ ਆਇਆ, ਉਹ ਆ ਰਹੇ ਆ। ਸੁਬਹਾ 8 ਵਜੇ ਦਾ ਟਾਈਮ ਆ। ਫਰਮਾ ਲੈ ਕੇ ਆਉਣਾ ਸੀਗਾ ਅੱਜ, ਉਹ ਡੈਂਪ ਜਿਹਾ ਪਾਉਣਾ ਵਾ, ਉਹ ਰੈਂਟ 'ਤੇ ਲਿਆਉਣਾ ਸੀ। ਉਹਨਾਂ ਦਾ ਫੋਨ ਆਇਆ, ਪੁੱਛਣ ਦੇ ਸੀ ਭਾਈ ਲਿਆਏ ਕਿ ਨਹੀਂ। ਮੈਂ ਕਿਹਾ ਨਹੀਂ, ਹਲੇ ਨਹੀਂ ਲਿਆਏ। ਕਹਿੰਦੇ ਚਲੋ ਅਸੀਂ ਆਉਂਦੇ ਲਈ ਜਾਂਦੇ ਹਾਂ। ਦੂਸਰਾ, ਅਲਬੱਤਾ ਤਾਂ ਲਾਈਟ ਜਾਂਦੀ ਨਹੀਂ ਹੈ, ਪਰ ਅੱਜ ਚਲ ਗਈ 8 ਵਜੇ ਹੀ। ਜਦੋਂ 8 ਵਜੇ ਜਾਂਦੀ ਆ, ਉਦੋਂ 2-3 ਵਜੇ ਆਉਂਦੀ ਆ ਸ਼ਾਮ ਨੂੰ। ਹੁਣ ਦੇਖੋ ਇਹ ਕਿੰਨੇ ਵਜੇ ਆਉਣੀ ਆ। ਅਗਰ ਤਾਂ ਲਾਈਟ ਨਾ ਆਈ ਤਾਂ ਕੰਮ ਇਹਦਾ ਮਤਲਬ ਫਿਰ ਅੱਜ ਨਹੀਂ ਆਉਣਾ। ਹੁਣ ਮੈਂ ਕਾਲ ਕਰਨ ਲੱਗਾ ਕਿਸੇ ਨੂੰ, ਅੱਗੇ ਉੱਧਰ ਕਜ਼ਨ ਆ, ਉਹਨੂੰ ਕੀਤੀ ਕਾਲ, ਉਹਨੇ ਚੁੱਕੀ ਨਹੀਂ। ਕਾਲ ਕਰਕੇ ਤਾਂ ਪੁੱਛਦਾ ਕਿਸੇ ਨੂੰ ਕਿ ਲਾਈਟ ਦਾ ਕੀ ਹਿਸਾਬ ਕਿਤਾਬ ਆ, ਕਿੰਨੇ ਵਜੇ ਆਏਗੀ। ਸਮਾਨ ਸਮੂਨ ਇੱਥੇ ਤੁਹਾਨੂੰ ਪਤਾ ਅੰਦਰ ਹੀ ਪਿਆ ਹੁੰਦਾ, ਹਜੇ ਮੈਂ ਖੜਿਆ ਨਹੀਂ ਗਿਆ। ਇਸ ਕਰਕੇ ਮੈਂ ਕਿਹਾ ਇੱਕ ਦਫ਼ਾ ਲਾਈਟ ਦਾ ਪਤਾ ਲੱਗ ਜਾਏ। ਆਹ ਜ਼ੋਰ ਲਾ ਲਵਾਂ ਸਾਰਾ, ਮੁੜ ਕੇ ਲਾਈਟ ਵੀ ਨਾ ਆਏ ਅਤੇ ਕੰਮ ਵੀ ਨਾ ਹੋਏ। ਰਾਤੀ ਬਾਰਿਸ਼ ਹੋਈ ਸੀ ਕੱਲ੍ਹ, ਵਾਹ ਬਈ ਮੌਸਮ ਬੜਾ ਪਿਆਰਾ ਹੋਇਆ ਸੀਗਾ। ਅੱਜ ਫਿਰ ਧੁੱਪ ਨਿਕਲ ਆਈ ਹੈ ਚੰਗੀ ਭਲੀ। ਉਹੀ ਗੱਲ ਹੋਈ ਨਾ ਭਾਅ ਜੀ, ਬੱਤੀ ਬੰਦ ਏ, ਆਉਣੀ ਸ਼ਾਮ ਨੂੰ 3-4 ਵਜੇ। ਮੈਂ ਪਾਣੀ ਚੈੱਕ ਕਰਨ ਡਰੰਮੀ ਦਾ ਚੜਿਆ ਸੀ ਉੱਤੇ, ਇਹ ਤਾਂ ਡਰੰਮੀ ਆ ਅੱਧੀ, ਅਤੇ ਉਹ ਪਿੱਛੇ ਜਾਣਾ ਪੈਪ, ਅਤੇ ਉੱਥੇ ਤੱਕ ਤਾਂ ਨਹੀਂ ਪਹੁੰਚਣੀ ਹੈ। ਲਿਹਾਜ਼ਾ ਹੁਣ ਫੋਨ ਕਰਦਾ ਉਹਨਾਂ ਨੂੰ ਕਿ ਭਾਈ ਅੱਜ ਕਰੋ ਛੁੱਟੀ, ਕੱਲ੍ਹ ਨੂੰ ਆਇਓ। ਸਾਹ ਚੜਿਆ ਸੀ, ਵਾਹ ਬਾਈ ਮਿਸਤਰੀ ਆਪਣਾ ਆਉਂਦੇ ਸੀਗੇ, ਉਹ ਆ ਚੜ ਕੇ ਤਾਂ ਗਿਆ, ਥੱਲੋਂ ਭੱਜ ਕੇ ਉੱਤੇ ਆਇਆ। ਫਿਰ ਸੀੜੀਆਂ ਚੜ੍ਹਦੇ ਆ, ਸਾਹ ਚੜ੍ਹ ਜਾਂਦਾ ਵਾ। ਉਹਨਾਂ ਦੀ ਛੁੱਟੀ ਕਰਾਉਂਦੇ ਆ ਹੁਣ, ਅਤੇ ਦੇਖਦਾ ਅਗਰ ਜੇ ਟਾਈਮ ਮੇਰਾ ਬਣ ਗਿਆ ਨਾ, ਤਾਂ ਫਿਰ ਅੱਜ ਪਿੰਡ ਗੇੜਾ ਮਾਰਦੇ ਹਾਂ। ਉਸਤਾਦ ਹੁਣੀ ਆ ਗਏ ਤੇ ਮਾੜੀ ਕਿਸਮਤ ਆਉਂਦਿਆਂ ਨੂੰ ਬੱਤੀ ਬੰਦ। ਆ ਫਰਮਾ ਚੋਰੀ ਸਾਡਾ ਮੋਢੇ 'ਤੇ ਚੁੱਕ ਕੇ ਲਿਆ, ਕਹਿੰਦਾ ਮੈਂ ਵਾਪਸ ਨਹੀਂ ਖੜਨਾ, ਮੇਰੀ ਬਾਂਹ ਦੇ ਪੱਲੇ ਕੱਖ ਨਹੀਂ ਰਿਹਾ। ਇਹਨਾਂ ਦੇ ਸਤਾਰ ਨਾਲ ਮੇਰੀ ਹੋਈ ਹੈ ਗੱਲ, ਉਹ ਕਹਿੰਦੇ ਨੇ ਦੋਵਾਂ ਇੱਥੇ ਭੇਜ ਦੇ ਸਾਡੇ ਕੋਲ, ਇਹ ਹੁਣ ਉੱਥੇ ਚੱਲ ਜਾਣਗੇ, ਅੱਜ ਫਿਰ ਕੰਮ ਨਹੀਂ ਹੋਣਾ, ਅੱਜ ਫਿਰ ਛੁੱਟੀ। ਉਹ ਜੀ ਉਸਤਾਦ ਹੁਣੀ ਤਾਂ ਚਲੇ ਗਏ ਨੇ, ਅਤੇ ਆਪਾਂ ਵੀ ਫਿਰ ਚੱਲ ਕੇ ਪਈਏ। ਟਾਈਮ ਤਾਂ 8:30 ਹੋਏ, ਆਰਾਮ ਨਾਲ ਕੋਈ 2-4 ਘੰਟੇ ਹੋਰ ਸੋ ਲਈਏ। ਬੱਤੀ ਤਾਂ ਬੰਦ ਹੈ, ਕਿਹੜੀ ਆਉਣੀ ਹੈ। ਫਾਈਨਲੀ ਜੀ ਬੱਤੀ ਆ ਗਈ ਆ, ਤੁਹਾਨੂੰ ਦੱਸਿਆ ਸੀਗਾ ਮਿਸਤਰੀ ਤਾਂ ਸੁਬਹਾ ਕਰ ਗਏ ਸੀ ਛੁੱਟੀ। ਆਪਣਾ ਹੁਣ ਇੱਕ ਜ਼ਰੂਰੀ ਕੰਮ ਸੀਗਾ ਮੈਨੂੰ, ਮੈਂ ਉੱਧਰ ਚੱਲਾਂ। ਤੇਰਾ ਕਜ਼ਨ ਇੱਕ ਆਪਣੇ ਵੱਲ ਫਰਾਰੀ ਆਪਣੀ ਨੂੰ ਕੱਢ ਕੇ ਟਾਕੀ ਮਾਰ ਛੱਡੀ ਆ, ਬਸ ਨਿਕਲਣ ਲੱਗੇ ਹਾਂ ਇੱਥੋਂ ਨਿਕਲ ਕੇ, ਫਿਰ ਉੱਥੇ ਪਹੁੰਚ ਕੇ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਸੇ ਆਜ਼ਮਾਓ ਮੁਝੇ, ਉਸਕੀ ਤਸਵੀਰ ਮਤ ਦਿਖਾਓ ਮੁਝੇ, ਇਸ ਤਰ੍ਹਾਂ ਸੇ ਆਜ਼ਮਾਓ ਮੁਝੇ, ਉਸਕੀ ਤਸਵੀਰ ਮਤ ਦਿਖਾਓ ਮੁਝੇ, ਐਨ ਮੁਮਕਿਨ ਹੈ ਮੈਂ ਪਲਟ ਆਊਂ, ਉਸਕੀ ਆਵਾਜ਼ ਮੇ ਬੁਲਾਓ। ਪਹੁੰਚ ਆਇਆ ਇੱਧਰ, ਆ ਕੇ ਬਾਹਰ ਹੀ ਬੈਠਾ, ਅੰਕਲ ਬਾਹਰ ਹੀ ਬੈਠੇ ਸੀ ਦੱਸਣ ਦੇ, ਕਹਿੰਦਾ ਕਿ ਘਰ ਕੋਈ ਨਹੀਂ ਗਏ, ਉੱਠ ਕੇ ਫਿਰ ਪਾਣੀ ਛਾਣੀ ਲੈਣ ਚਲ ਗਏ। ਪਾਣੀ ਲੈ ਕੇ ਆਉਣ ਦੇ ਆ, ਇੰਤਜ਼ਾਰ ਕਰਦੇ ਆ। ਜਿਹੜੀ ਗੁੜੀਆ ਦੇ ਬਾਜੂ ਸੜਿਆ ਸੀਗਾ, ਉਹਦੀ ਦਵਾਈ ਲੈਣ ਗਏ ਹੋਏ, ਥੋੜ੍ਹੀ ਦੇਰ ਤੱਕ ਆ ਜਾਣਾ ਉਹਨਾਂ ਨੇ। ਫਾਈਨਲੀ ਜੀ ਅੱਧੇ ਕੁ ਪ੍ਰਾਹੁਣੇ, ਅੱਧੇ ਕੁ ਆ ਗਏ ਨੇ ਘਰ ਦੇ, ਅੱਧੇ ਕੁ ਆਉਣ ਵਾਲੇ ਨੇ, ਪ੍ਰਾਹੁਣੇ ਨਹੀਂ। ਇਹ ਆ ਜੀ ਆਪਣਾ ਸ਼ੇਰੂ ਪੱਟੀ, ਡੌਨ ਸਾਡੇ ਇਸ ਇਲਾਕੇ ਦਾ ਹੈ, ਬੱਚਾ ਪਾਰਟੀ ਦਾ ਡੌਨ ਹੈ ਜੀ ਇਹ ਸਾਡੇ ਇਲਾਕੇ ਦਾ। ਚੱਲ ਫਿਰ ਸ਼ੇਰੂ ਮਾਰ ਕੇ ਚੱਲੀਏ ਆਪਾਂ, ਦਵਾਈਆਂ ਲਿਆਉਣੀਆਂ ਥੋੜ੍ਹੀਆਂ ਜਿਹੀਆਂ ਨਾ, ਉੱਧਰ ਸਾਡੇ ਇਲਾਕੇ 'ਚੋਂ ਲੱਭਦੀ ਨੀਗੀ, ਸ਼ੂਗਰ ਦੀਆਂ ਗੋਲੀਆਂ ਨੇ ਮਾਮਾ ਦੀਆਂ। ਉਹ ਇੱਥੇ ਇੱਕ ਮੈਡੀਕਲ ਸਟੋਰ ਆ ਆਪਣੇ ਪੁਰਾਣੇ ਇਲਾਕੇ, ਜਿਹੜਾ ਪੱਕਾ ਪੱਕਾ ਲੱਗਾ ਲਿਆ ਕੇ ਰੱਖਦਾ। ਸ਼ੇਰੂ ਮੈਂ ਕਿਹਾ ਹਜੇ ਬਾਕੀ ਤਾਂ ਆਏ ਨਹੀਂ, ਕਿ ਚੱਲ ਆਪਾਂ ਨਹਾਸ ਕੇ ਉੱਥੋਂ ਆਈਏ, ਉੱਥੇ ਚੱਲਦੇ ਨਾਲੇ ਆਪਣੇ ਪੁਰਾਣੇ ਸੰਗੀਆਂ ਨੂੰ ਟੱਕਰ ਆਉਂਦੇ, ਨਾਲੇ ਦਵਾਈ ਸ਼ਵਾਈ ਫੜ ਲਿਆਉਂਦੇ ਹਾਂ। ਦਵਾਈ ਤਾਂ ਲੈ ਲਈ ਤਾਂ ਇੱਥੇ, ਸਾਨੂੰ ਚੋਰ ਹੀ ਟੱਕਰ ਗਿਆ। ਇਹ ਹਮਜ਼ਾ ਵਾ, ਰਾਣਾ ਜ਼ੀਨ ਮੇਰਾ ਦੋਸਤ ਆ, ਉਹਦਾ ਕਜ਼ਨ ਆ, ਅਤੇ ਆਪਣਾ ਬੜਾ ਪਿਆਰਾ ਭਰਾ ਵਾ। ਹੁਣ ਉਹ ਰਾਣੇ ਦਾ ਫੋਨ ਨਹੀਂ ਚੱਲਣ ਦਿਆ, ਕਹਿੰਦਾ ਨਾਲ ਹੀ ਮੇਰੇ ਆਇਆ ਸੀ, ਇਹਨੂੰ ਲਾ ਕੇ ਮੋਟਰਸਾਈਕਲ 'ਤੇ ਆਪ ਕਿਤੇ ਹੋਰ ਨਿਕਲ ਗਿਆ।
ਰਾਣਾ ਤੇ ਅਸੀਂ ਲੱਭ ਲਿਆ ਵਾ ਫਾਈਨਲੀ, ਤੇ ਉਹ ਹੁਣ ਬੈਡ ਖੋਲਣ ਗਿਆ ਤੇ ਅੰਦਰ ਜਾ ਕੇ ਬਹਿ ਗਿਆ, ਪਤਾ ਨਹੀਂ ਮੰਤਰ ਪੜ੍ਹਨ ਲਿਆ ਵਾ ਵੀ ਖੋਲ ਹੀ ਬਾਹਰ ਖਲੋਤੇ ਪਿੰਡ ਤੇ ਗਲੀ ਦੀ ਖੋਲਾ ਲੈ ਕੇ ਵੀ ਜਾਵਾ ਜੇ ਡਰ ਲੱਗਦਾ। ਰਾਣੇ ਦੀ ਬੈਠਕ 'ਚ ਬੈਠੇ ਹਾਂ ਭਾਈ, ਹਮਜ਼ਾ ਮਹਿਮਾਨ ਨਵਾਜ਼ੀ ਕਰ ਰਿਹਾ, ਚਿਪਸ ਪਕੌੜੀਆਂ ਲੈ ਕੇ ਆਇਆ ਰਾਣੇ ਨੂੰ, ਮੈਂ ਹੋਰ ਕੰਮ ਲਾਇਆ, ਫੁੱਲ ਮਹਿਮਾਨ ਨਵਾਜ਼ੀ ਚੱਲੇਗੀ ਅੱਜ। ਕਿਉਂ ਹਮਜ਼ਾ, ਕੱਲ੍ਹ ਦੇ ਵਲੋਗ 'ਚ ਤੂੰ ਵੀ ਆ ਹੀ ਰਿਹਾ। A few moments later, ਇੱਕ ਛੋਟੇ ਜਿਹੇ ਟੂਰ 'ਤੇ ਨਿਕਲਿਆ ਸੀਗਾ, ਵਾਪਸ ਆ ਗਿਆ ਵਾ ਘਰ, ਰਾਤ ਪੈ ਗਈ ਆ, ਮੈਨੂੰ ਦਿਓ ਇਜਾਜ਼ਤ ਅੱਜ ਵਾਸਤੇ, ਇੰਨਾ ਹੀ ਬਹੁਤ ਆ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਮੈਂਟ ਕਰਕੇ ਸ਼ੇਅਰ ਕਰ ਦੇਣਾ ਵਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਵਾ, ਆਪਣਾ ਬਹੁਤ ਸਾਰਾ ਖਿਆਲ ਰੱਖਣਾ ਵਾ, ਮੈਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।